ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਇੱਕ ਵਾਰੀ ਹੋਰ ਭਾਵੇਂ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਕਰਦਾ ਕੈਨੇਡਾ ਵਿੱਚੋਂ ਡੀਲ ਸੋਹਣੀਏ ਮੁੰਡਾ ਪੂਰੀ ਗੈਂਗਸਟਾ ਅਪੀਲ ਸੋਹਣੀਏ ਜਦੋਂ ਮਹੀਨੇ ਵਿੱਚ ਚਾਰ ਚਾਰ ਗੀਤ ਸਿੱਟਦਾ ਕਰਦੇ ਸਟਾਰ ਬੈਡ ਫੀਲ ਸੋਹਣੀਏ ਆਓ ਕਰਦਾ ਕੈਨੇਡਾ ਵਿੱਚੋਂ ਡੀਲ ਸੋਹਣੀਏ ਮੁੰਡਾ ਪੂਰੀ ਗੈਂਗਸਟਾ ਅਪੀਲ ਸੋਹਣੀਏ ਜਦੋਂ ਮਹੀਨੇ ਵਿੱਚ ਚਾਰ ਚਾਰ ਗੀਤ ਸਿੱਟਦਾ ਕਰਦੇ ਸਟਾਰ ਬੈਡ ਫੀਲ ਸੋਹਣੀਏ ਜੋ ਕਾਪੀ ਕੈਟ ਬਣੇ ਗੀਤਕਾਰ ਸਾਲੇ ਨੇ ਪਾੜ ਪਾੜ ਸਿੱਟਣੇ ਆ ਮੂਸੇ ਵਾਲੇ ਨੇ ਰੱਖਦੇ ਸਵੀਪਾਂ ਐਵੇਂ ਗਾਰਦੀਆਂ ਹੱਥ ਫੜ ਸਿੱਧੂ ਕੋਲ ਤੂੰ ਹੀ ਤਾਂ ਲਿਖਾਏ ਤੂੰ ਹੀ ਤਾਂ ਲਿਖਾਏ ਬਸ ਨਾਮ ਮੇਰਾ ਆਏ ਜਿੰਨਾ ਦਿੱਤਾ ਮਾਲਕ ਨੇ ਸੈਟ ਸਫਾਏ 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 ਆਓ ਕਦੇ ਕਦੇ ਲੱਗੇ ਸਿੱਧੂ ਮੂਸੇ ਵਾਲਿਆ ਜੱਟ ਥੱਲੇ ਲਾਇਆ ਦੁਨੀਆ ਏ ਸਾਰੀ ਨੇ ਆਓ ਚੋਰਿਆਂ ਨੇ ਬਾਲ ਸਾਡੇ ਚਿੱਟੇ ਕਰਦੇ ਟੂਹੇ ਕੁੱਬੇ ਕਰਦੇ ਕਬੀਲਦਾਰੀ ਨੇ ਲੱਭ ਕੇ ਕੋਈ ਨੌਕਰੀ ਤੂੰ ਸਾਬ ਬਣ ਜਾ ਪਿੰਡ ਬੜਾ ਔਖਾ ਮਿੱਟੀ ਨਾਲ ਮਰਨਾ ਠੰਡ ਵਿੱਚ ਸਾਰਾ ਦਿਨ ਧੁੰਦੇ ਮਰੀਏ ਗਰਮੀ ਚ ਪੈਂਦਾ ਧੁੱਪ ਨਾਲ ਸੜਨਾ ਤੈਨੂੰ ਮੇਰੇ ਖਾਬ ਖਾ ਤੋਂ ਰੋਣੇ ਧੋਣੇ ਲੱਗਦੇ ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ ਆਪਾਂ ਦੋਨੋ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ ਟਿੱਪਿਆਂ ਚ ਭਾਵੇਂ ਮੇਰਾ ਗੁੱਸਾ ਪਿੰਡ ਨੀ ਸਾਨੂੰ ਵੀ ਇਹ ਸ਼ੌਕ ਅੱਖੀਆਂ ਫਗਾਉਣ ਦਾ ਪੰਨੂਗਾ ਜ਼ਰੂਰ ਇਹ ਜੋ ਤੇਰੀ ਹਿੰਦ ਨੀ ਤੂੰ ਮੂਸੇ ਵਾਲੇ ਜੇ ਤੂੰ ਦੇਖੀ ਅੱਗੇ ਪਿੱਛੇ ਨੀ ਤੇਰੇ ਜਿਹੀਆਂ ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਥੀਵੀ ਆਖਦੀ ਨੀ ਤੇਰੇ ਹੁੱਟ
शायरां दे शायरां दे और रही दी दुनिया ते नाम रहूगा ਸਾਡਾ ਚੱਲਦਾ ਆਉ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ ਆਉ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ ਆਉ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ ਤੇ ਆਈ ਨੀ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆਈ ਨੀ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਤੇਰੇ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆਈ ਨੀ ਜੱਟ ਦਾ ਮੁਕਾਬਲਾ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ ਹੰਕਾਰ ਨਹੀਂ ਐ ਰੁਤਬਾ ਮੂਸੇ ਵਾਲੇ ਦਾ ਓ ਜਿਗਰੇ ਸਿਰ ਤੇ ਚੋਬਰ ਟੁੱਟ ਟੁੱਟ ਪੈਂਦਾ ਏ ਓ ਟੈਂਪੂ ਨਹੀਂ ਜੋ ਬੁੜਕਦੇ ਰਹਿੰਦੇ ਚੌਕਾਂ ਤੇ ਤੁਸੀਂ ਯਕੀਨ ਕਰਿਓ ਸੈਕਿੰਡ ਕਲਾਸ ਤੋਂ ਸਾਈਕਲ ਤੇ ਜਾਣਾ ਸ਼ੁਰੂ ਕੀਤਾ ਬੱਚੇ ਨੇ ਪਲੱਸ ਟੂ ਤੱਕ ਸਾਈਕਲ ਚਲਾਇਆ ਡੇਲੀ 24 ਕਿਲੋਮੀਟਰ ਸਕੂਲ ਜਾਣਾ ਫਿਰ 24 ਕਿਲੋਮੀਟਰ ਟਿਊਸ਼ਨ 'ਤੇ ਜਾਣਾ ਇਸ ਬੱਚੇ ਦਾ ਕਣ ਕਣ ਮਿਹਨਤ ਦੇ ਨਾਲ ਭਰਿਆ ਪਿਆ ਹੈ ਕਿਤੇ ਵੀ ਮੰਨ ਲਓ ਪੈਸੇ ਦੀਆਂ ਤੰਗੀਆਂ ਤੁਰਛੀਆਂ ਦੇ ਨਾਲ ਅਸੀਂ ਦੋ ਭਰਾ ਹਾਂ ਸਾਨੂੰ 5-5-6-6 ਕਿੱਲੇ ਪਿਤਾ ਪੁਰਖੀ ਜ਼ਮੀਨ ਆਉਂਦੀ ਸੀ ਕੋਈ ਪੈਸੇ ਦੀ ਵੀ ਕੋਈ ਆਪਾਂ ਕਹਿ ਦਈਏ ਵੀ ਜ਼ਿਆਦਾ ਅਮੀਰਾਂ ਵਾਲੀ ਗੱਲ ਨਹੀਂ ਸੀ ਵੀਰੋ ਖਿੱਚਤਾ ਧੂ ਕਰਕੇ ਆਪਣਾ ਟਾਈਮ ਪਾਸ ਕੀਤਾ ਸੀ ਇਹਨਾਂ ਹਾਲਾਤਾਂ 'ਚੋਂ ਮੈਂ ਬੱਚੇ ਨੂੰ ਇੱਥੋਂ ਤੱਕ ਲੈ ਕੇ ਆਇਆ ਕਹਿੰਦਾ ਉਸਤਾਦ ਜੀ ਮੈਂ ਗਾਉਣਾ ਛੱਡ ਦੇਣਾ ਮੈਂ ਇਸ ਕੰਮ 'ਚੋਂ ਕੀ ਲੈਣਾ ਮੈਨੂੰ ਬੰਦੇ ਨੇ ਬੜਾ ਖੱਜਲ ਕੀਤਾ ਪਹਿਲਾਂ ਮੈਨੂੰ ਉੱਥੇ ਸੱਦ ਲਿਆ ਮੈਂ ਮੀਂਹ ਦੇ ਵਿੱਚ ਹੁਣ ਧੱਕੇ ਖਾਂਦਾ ਉਹਦੇ ਪਿੰਡਾਂ ਵੱਲ ਆਇਆ ਪਿੰਡਾਂ ਵੱਲੋਂ ਆਇਆ ਤਾਂ ਉਹ ਬੰਦੇ ਨੇ ਮੈਨੂੰ ਨਾ ਕਰਤੀ ਮੈਂ ਕਿਹਾ ਯਾਰ ਵੀ ਥੋੜ੍ਹਾ ਜਿਹਾ ਬੋਝ ਪਾ ਤੂੰ ਬਚਪਨ ਤੋਂ ਗਾ ਰਿਹਾ ਹੈ ਨਾ ਸਿੱਖਣ ਤਾਂ ਤੂੰ ਹੁਣ ਆ ਗਿਆ ਨਾ ਜਦੋਂ ਤੈਨੂੰ ਸਿਹਤ ਦੀ ਲੋੜ ਪਈ ਅਤੇ ਪਰ ਜੇ ਤੂੰ ਤੇਰੀ ਮੈਮਰੀ ਬੜੀ ਫਾਸਟ ਹੈ ਯਾਦਾਸ਼ ਬੜੀ ਕਾਇਮ ਸੀ ਉਹਦੀ ਵੀ ਤੂੰ ਆਰਾਮ ਨਾਲ ਥੋੜ੍ਹਾ ਜਿਹਾ ਧਿਆਨ ਦੇ ਕਾਫੀ ਅਰਤੀਫ ਆਹ ਹੁੰਦਾ ਵੀ ਇਹ ਲਫ਼ਜ਼ ਨਾਲ ਲਫ਼ਜ਼ ਜੁੜਨਾ ਚਾਹੀਦਾ ਗੀਤ ਜਿਹੜਾ ਥੀਮ ਤੋਂ ਭਟਕਣਾ ਨਹੀਂ ਚਾਹੀਦਾ ਜਿਹੜਾ ਸ਼ੁਰੂ ਕਰ ਲਿਆ ਉਹ ਗੀਤ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੇ 3 ਅੰਤਰੇ ਲਿਖਣੇ 4 ਲਿਖਣੇ 5 ਲਿਖਣੇ 2 ਲਿਖਣੇ ਉਹ ਥੀਮ ਨਾ ਭਟਕੇ ਤੇਰਾ ਹੈ ਨਾ ਜੇ ਇਸ ਟੋਪਿਕ ਨੂੰ ਲੈ ਕੇ ਗੀਤ ਸ਼ੁਰੂ ਕਰ ਲਿਆ ਸਾਰਾ ਟੋਪਿਕ ਉੱਥੇ ਹੀ ਨਿਬੜ ਜਾਵੇ ਬਸ ਇੰਨੀ ਕੁ ਥਿਊਰੀ ਦਿਮਾਗ 'ਚ ਰੱਖ ਲਾ ਅਤੇ ਕੁਝ ਮੈਂ ਜਾ ਕੇ ਉਹਨੂੰ ਪੰਜਾਬੀ ਭਵਨ 'ਚੋਂ ਦੂਸਰੇ ਦਿਨ ਇਸ ਘਟਨਾ ਤੋਂ ਦੂਸਰੇ ਦਿਨ ਮੈਂ ਉਹਨੂੰ ਜਾ ਕੇ ਕਿਤਾਬਾਂ ਦਵਾਈਆਂ
ਕਿਤਾਬਾਂ ਕਤੂਬਾਂ ਦਵਾ ਕੇ ਮੈਂ ਕਿਹਾ ਵੀ ਆਹ ਚੱਲ ਪੜ੍ਹ ਸੁਰਜੀਤ ਪਾਤਰ ਜੀ ਦੀਆਂ ਕਿਤਾਬਾਂ ਪੜ੍ਹ, ਅੰਮ੍ਰਿਤਾ ਪ੍ਰੀਤਮ ਜੀ ਦੀਆਂ ਪੜ੍ਹ, ਸਾਹਿਰ ਲੁਧਿਆਣਵੀ ਜੀ ਨੂੰ ਪੜ੍ਹ, ਸ਼ਿਵ ਕੁਮਾਰ ਬਟਾਲਵੀ ਜੀ ਨੂੰ ਪੜ੍ਹ, ਹੈ ਨਾ, ਬਹੁਤ ਸਾਰੇ ਬੁੱਲੇ ਸ਼ਾਹ ਪੜ੍ਹ, ਬਾਬੂ ਰਜ਼ਬ ਅਲੀ, ਬਹੁਤ ਸਾਰੀਆਂ ਕਿਤਾਬਾਂ ਮੈਂ 9-10 ਕਿਤਾਬਾਂ ਤਕਰੀਬਨ ਲੈ ਕੇ ਦਿੱਤੀਆਂ। ਮੈਂ ਕਿਹਾ ਵੀ ਚੱਲ ਆਹ ਪੜ੍ਹਿਆ ਕਰ, ਇਦੋਂ ਬਾਅਦ ਤੈਨੂੰ ਕੁਝ ਨਾ ਕੁਝ ਲਿਖਣ ਦੀ ਸਮਝ ਆਉਣ ਲੱਗੂਗੀ, ਤੈਨੂੰ ਪਤਾ ਲੱਗੂ। ਅਤੇ ਚਲੋ ਉਹਨੇ ਉਹ ਕਿਤਾਬਾਂ ਪੜ੍ਹੀਆਂ। ਖੈਰ ਉਹੋ ਜਿਹਾ ਬਹੁਤੇ ਗੀਤ ਨਹੀਂ ਉਹੋ ਜਿਹੇ ਲਿਖੇ, 1-2-4 ਗੀਤ ਲਿਖੇ ਵੀ ਨੇ, ਅਤੇ ਪਰ ਉਹ ਜਿਹੜੇ ਉਹ ਗੀਤਾਂ ਤੋਂ ਉਹਨੂੰ ਉਹ ਲਿਖਣ ਦੀ ਸਮਝ ਆ ਗਈ ਵੀ ਆਹ ਤਰੀਕਾ ਹੁੰਦਾ, ਪਤਾ ਲੱਗ ਗਿਆ ਟੈਕਨੀਕਲ ਚੀਜ਼, ਹੈ ਨਾ। ਉਹਨੇ ਯੂਜ਼ ਉਹ ਟੈਕਨੀਕ ਨਹੀਂ ਕੀਤੀ। ਟੈਕਨੀਕ ਦੇਖੋ ਜਿੱਦਾਂ ਦਾ, ਇਹ ਜ਼ਰੂਰੀ ਨਹੀਂ ਵੀ ਜਿੱਦਾਂ ਦਾ ਸਾਰੇ ਕਰ ਰਹੇ ਨੇ ਬੰਦਾ ਉਹੋ ਜਿਹਾ ਕਰੇ, ਵੱਖਰਾ ਭੀੜ 'ਚੋਂ ਵੱਖਰਾ ਦੇਖਣ ਲਈ ਕੁਝ ਵੱਖਰਾ ਕਰਨਾ ਪੈਂਦਾ। ਉਹਨੇ ਕੀਤਾ, ਦੁਨੀਆਂ ਨੂੰ ਦਿਖਿਆ। ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾਇਆ, ਕਦੇ ਸੂਰਜ ਵਾਂਗੂ ਤਪਦਾ ਸੁਣਿਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ, ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ। ਤੇ ਜੇ ਮੈਂ ਅੱਜ ਇੰਨੀ ਭੀੜ ਚੋਂ ਨਿਕਲ ਕੇ ਕਿਤੇ ਖੜਾਂਗਾ ਤਾਂ ਮੈਂ ਤੁੱਕਾ ਨਹੀਂ ਲਾਇਆ ਜਾਂ ਮੈਂ ਕਿਸੇ ਨੂੰ ਗਾਲਾਂ ਕੱਢ ਕੇ ਨਹੀਂ ਆਇਆ, ਮੇਰਾ ਲੋਟ ਆਫ ਹਾਰਡ ਵਰਕ ਹੈ।